ਬਰਨਾਲੇ ਦੇ ਪਿੰਡਾਂ ਦੀਆਂ ਸੱਥਾਂ ਵਿੱਚ ਚੱਲੀ ਗੱਲ। ਇਸ ਵਾਰ ਦਾ MLA ਗੁਰਦੀਪ ਬਾਠ। ਗੁਰਦੀਪ ਬਾਠ, ਜੀ ਹਾਂ, ਸਿਆਣਿਆਂ ਦਾ ਕਹਿਣਾ ਹੁੰਦਾ ਹੈ ਕਿ ਜਿਸ ਕੰਮ ਦੀ ਗੱਲ ਸੱਥ ਵਿੱਚ ਹੋਵੇ ਉਹਨਾਂ ਕੰਮਾਂ ਉੱਪਰ ਸਫਲਤਾ ਦੀ ਮੋਹਰ ਲੱਗ ਜਾਂਦੀ ਹੈ। ਇਸੇ ਤਰ੍ਹਾਂ ਦੀ ਮੋਹਰ ਲੱਗ ਰਹੀ ਹੈ ਗੁਰਦੀਪ ਬਾਠ ਦੀ ਜਿੱਤ ਉੱਪਰ। ਬਰਨਾਲੇ ਵਾਸੀਆਂ ਦੀ ਜ਼ੁਬਾਨ ਤੇ ਇੱਕ ਹੀ ਨਾਮ ਜ਼ਿਮਨੀ ਚੋਣ ਵਿੱਚ ਇਸ ਵਾਰ ਦਾ MLA ਗੁਰਦੀਪ ਬਾਠ ਹੋਵੇਗਾ, ਕਿਉਂਕਿ ਬਾਠ ਸਾਹਿਬ ਬਹੁਤ ਇਮਾਨਦਾਰ, ਹੱਕ ਸੱਚ ਦੀ ਲੜਾਈ ਲੜਨ ਵਾਲੇ ਤੇ ਗਰੀਬਾਂ ਦੇ ਹੱਕ ਵਿੱਚ ਫੈਸਲੇ ਕਰਨ ਵਾਲੇ ਨੇ, ਜਿਸ ਕਰਕੇ ਸਾਰੇ ਬਰਨਾਲਾ ਵਾਸੀਆਂ ਦਾ ਕਹਿਣਾ ਹੈ ਕਿ ਜ਼ਿਮਨੀ ਚੋਣ ਦੀ ਜਿੱਤ ਦਾ ਸਹਿਰਾ ਸਜੇਗਾ ਗੁਰਦੀਪ ਬਾਠ ਦੇ ਸਿਰ ਉੱਪਰ। ਸਾਡਾ ਆਉਣ ਵਾਲਾ MLA ਹੋਵੇਗਾ ਗੁਰਦੀਪ ਬਾਠ। ਗੁਰਦੀਪ ਬਾਠ, ਬਾਪੂ ਜੀ ਕੀ ਕਹਿਣਾ ਚਾਹੋਗੇ? ਤੁਹਾਡਾ ਬਹੁਤ ਵੱਡਾ ਤਜਰਬਾ ਹੈ, ਤੁਹਾਡੀ ਉਮਰ ਲੰਘ ਗਈ ਰਾਜਨੀਤਿਕ ਪਾਰਟੀਆਂ ਵਿੱਚ, ਰਾਜਨੀਤੀ ਦੇਖਦੇ ਦੇਖਦੇ ਕੀ ਕਹਿਣਾ ਚਾਹੋਗੇ? ਇਹਦਾ ਇਹੀ ਜਗਾਨਿਆ ਚਾਹੁੰਦੇ ਹਾਂ ਜੀ, ਦੇਖੋ ਪਹਿਲਾਂ ਬਥੇਰੀਆਂ ਪਾਰਟੀਆਂ ਆ ਕੇ ਵਾਗੀਆਂ ਜੀ, ਇਹ ਪਾਰਟੀ ਵੀ ਆ ਗਈ। ਪਹਿਲਾਂ ਮੀਤ ਹੇਠ ਸੀ, ਚਲੋ ਵਧੀਆ ਕੰਮ ਕਰੇ ਨੇ, ਉਹਨੂੰ ਵੀ ਨਹੀਂ ਮਾੜਾ ਕਹਿੰਦੇ ਜੀ ਆਪਾਂ, ਵੀ ਹੁਣ ਅਸੀਂ ਕਹਿੰਦੇ ਹਾਂ ਵੀ ਸਭ ਤੋਂ ਵਧੀਆ ਅਸੀਂ ਬਾਠ ਬਾਈ ਕੋਲ ਜਾਂਦੇ ਰਹਿੰਦੇ ਹਾਂ ਜੀ, ਕੰਮ ਧੰਦਾ ਵੀ ਮਾੜਾ ਮੋਟਾ ਜਿਹੜਾ ਸਾਡਾ ਆਉਂਦਾ ਨੇ ਕੰਮ ਮੁੱਦਾ, ਸਾਡੇ ਸੰਧੂ ਪੁੱਤ ਦੇ ਜਿੰਨਾ ਵੀ ਭਾਈਚਾਰਾ ਹੈਗਾ ਵੀ ਅਸੀਂ ਤਾਂ ਉਹਨੇ ਜਨਮ ਵੀ ਜੇ ਬਾਠ ਨੂੰ ਟਿਕਟ ਮਿਲੇ ਤਾਂ ਬਹੁਤ ਮਿਹਰਬਾਨੀ, ਧੰਨਵਾਦ ਹੋਵਾਂਗੇ ਅਸੀਂ ਸਰਕਾਰ ਦੇ ਵੀ ਜਿੱਥੇ ਅਸੀਂ ਖੜ ਗਏ, ਸਾਡਾ ਸੰਧੂ ਪੁੱਤੀ ਦਾ ਤਿੰਨ ਬਹੁਤ ਵੱਡਾ ਉਹ ਹੈ ਜੀ ਜੀ ਅਵਾਰਡ, ਵੀ ਉੱਥੇ ਮੋਹਰ ਲਾ ਦੀ ਫਿਰ ਨਾਲ ਖੜਾਂਗੇ ਜੀ। ਧੰਨਵਾਦ। ਹਾਂਜੀ, ਅਸੀਂ ਭਾਅ ਜੀ ਬਾਠ ਬਾਈ ਦੇ ਹੱਕ 'ਚ ਹਾਂ ਜੀ, ਕਿਉਂਕਿ ਉਹ ਤਕਰੀਬਨ ਸਾਰਿਆਂ ਨੂੰ ਪੁਰਾਣੇ ਵਲੰਟੀਅਰ ਜੀ, ਠੀਕ ਹੈ ਜੀ, ਕਿਉਂਕਿ ਅਸੀਂ ਉਹਨਾਂ ਨਾਲ ਵਿਚਰੇ ਹਾਂ ਜੀ ਪਹਿਲਾਂ ਜੀ, ਕਿਉਂਕਿ ਅਸੀਂ ਵੀ 2014 ਦੇ ਪਾਰਟੀਆਂ ਜੁੜੇ ਹੋਏ ਹਾਂ ਜੀ, ਅਤੇ ਅਸੀਂ ਜ਼ਿਆਦਾਤਰ ਉਹਨਾਂ ਦੀ ਹੁਣ ਤੱਕ ਜੋ ਕੰਮ ਅਸੀਂ ਲਿਆ ਜ਼ਿਆਦਾਤਰ ਉਹਨਾਂ ਤੋਂ ਲਿਆ, ਅਸੀਂ ਉਹਨਾਂ ਨੂੰ ਕਿਸੇ ਵੀ ਸਾਨੂੰ ਕੋਈ ਵੀ ਦਿੱਕਤ ਆਉਂਦੀ ਆ ਅਸੀਂ ਉਹਨਾਂ ਕੋਲ ਜਾਂਦੇ ਹਾਂ, ਵੀ ਇਹ ਸਾਡਾ ਪਹਿਲ ਦੇ ਆਧਾਰ 'ਤੇ ਕੰਮ ਹੁੰਦਾ ਜੀ, ਇੱਕ ਇਮਾਨਦਾਰ ਪਰਸਨ ਹੈ, ਠੀਕ ਆ, ਇੱਦਾਂ ਨਹੀਂ ਹੈਗਾ ਵੀ ਕੋਈ ਜਿਵੇਂ ਦੂਸਰੇ ਵੀ ਲੀਡਰਾਂ ਨੇ ਆਪਾਂ ਹੋਰ ਵੀ ਪਾਰਟੀਆਂ ਬਈ ਦੇਖੀਆਂ ਨੇ ਹੈ ਨਾ ਵੀ ਲਾਰਾ ਜਾਂ ਲਾਤਾ ਆਹ ਕੰਮ ਯਾਰ ਤੁਹਾਡਾ ਹੋਣਾ ਜਾਂ ਹੁਣ ਹੋ ਜੂਗਾ, ਐਟ ਏ ਟਾਈਮ ਸਾਡੇ ਕੰਮ ਹੁੰਦੇ ਨੇ ਵੀਰੇ ਜੀ। ਸਾਰਾ ਜਿਹੜਾ ਸਾਡਾ ਗਵਾਂਡ ਹੈਗਾ ਤਕਰੀਬਨ ਅਸੀਂ ਬਾਠ ਨੂੰ ਚਾਹੁੰਦੇ ਹਾਂ ਜੀ ਜੀ, ਕੰਮ ਧੰਦੇ ਜਾਂਦੇ ਹਾਂ ਜਾਂ ਸਾਰੇ ਜਾਂਦੇ ਨੇਗੇ ਹੈ ਨਾ, ਹੋਰ ਕੰਮ ਹੁੰਦੇ ਛੋਟੇ ਮੋਟੇ ਕੰਮ ਹੁੰਦੇ ਨੇ ਕਰਾਉਂਦੇ ਨੇਗੇ, ਵੱਡਾ ਕੰਮ ਵੀ ਆ ਕੋਈ ਜੇ ਕੋਈ ਟ੍ਰਾਂਸਫਾਰਮ ਦਾ ਕੰਮ ਲੈ ਗਿਆ ਉਹ ਵੀ ਸਾਡਾ ਆਮ ਆਦਮੀ ਪਾਰਟੀ ਨੇ ਕਰਾਇਆ, ਪਰ ਇਨਸਾਨ ਸਾਨੂੰ ਗੁਰਦੀਪ ਸਿੰਘ ਬਾਠ ਵਧੀਆ ਲੱਗਦੇ ਨੇ ਜੀ।